ਰੈਡ ਐਫਐਮ ਸੁਣ ਰਹੇ ਹੋ ਤੁਸੀਂ। ਮੈਂ ਹਾਂ ਨਾਇਨਾ ਗਰੇਵਾਲ ਐਂਡ ਦਿਸ ਇਜ਼ ਦ ਈਵਨਿੰਗ ਸ਼ੋ। ਅੱਜ ਦੇ ਦ ਈਵਨਿੰਗ ਸ਼ੋ ਦੇ ਵਿੱਚ ਸਾਡੇ ਨਾਲ ਇੰਟਰਵਿਊ ਸੈਗਮੈਂਟ ਦੇ ਵਿੱਚ ਜੁੜ ਰਹੇ ਨੇ ਸੁਹਾਨਾ ਗਿੱਲ, ਜੋ ਕਿ ਲਾਸਟ ਸਮੈਸਟਰ ਆਪਣਾ ਰੈਪ ਅਪ ਕਰ ਰਹੇ ਨੇ ਅੰਡਰ ਗ੍ਰੈਜੂਏਟ ਸਟੱਡੀਜ਼ ਦਾ। ਪੋਲੀਟੀਕਲ ਸਾਇੰਸ ਦੇ ਹੀ ਸਟੂਡੈਂਟ ਨੇ। ਸੁਹਾਨਾ, ਥੈਂਕ ਯੂ ਸੋ ਮਚ ਫॉर ਜੁਆਇਨਿੰਗ ਟੁਡੇ ਐਂਡ ਵੈਲਕਮ ਟੂ ਦ ਸ਼ੋ। Thank you so much for having me on air. ਸਤਿ ਸ਼੍ਰੀ ਅਕਾਲ to all the listeners. ਸੁਹਾਨਾ, ਸਭ ਤੋਂ ਪਹਿਲਾਂ ਤਾਂ ਥੋੜ੍ਹਾ ਆਪਣੇ ਬਾਰੇ ਦੱਸੋ। ਤੁਸੀਂ ਸਟੱਡੀ ਕਰ ਰਹੇ ਹੋ ਪੋਲੀਟੀਕਲ ਸਾਇੰਸ, ਕਿਉਂ ਤੁਸੀਂ ਇਸ ਸਬਜੈਕਟ ਨੂੰ ਚੁਣਿਆ ਤੇ ਹੋਰ ਕਮਿਊਨਿਟੀ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਸ਼ਾਮਿਲ ਹੋ? Okay, so ਜਿਹੜੀ ਮੇਰੀ ਜਰਨੀ ਸਟਾਰਟ ਹੋਈ ਸੀ ਫਰਸਟ ਕਮਿਊਨਿਟੀ 'ਚ ਇਨਵੋਲਵ ਹੋਣਾ, ਉਦੋਂ ਮੈਂ 15-year-old ਦੀ ਸੀ ਬਿਕਾਜ਼ ਮੈਂ ਉਹ ਟਾਈਮ ਹਾਈ ਸਕੂਲ ਗ੍ਰੈਜੂਏਟ ਕਰ ਗਈ ਸੀ। ਸੋ ਕੋਵਿਡ ਹੈਪਨਡ, ਮੈਂ ਗ੍ਰੇਡ 8 ਵਿੱਚ ਸੀ। ਮੈਨੂੰ ਸੀ ਮੈਂ ਘਰੇ ਆਈ ਲਾਈਕ ਟੂ ਬੀ ਵੋਲੰਟੀਅਰਿੰਗ। ਮੈਂ ਨਿੱਕੀ ਹੁੰਦੀ ਤੋਂ ਮਾਈ ਪੈਰੈਂਟਸ ਆਲਵੇਜ਼ ਮੇਡ ਸ਼ੋਰ ਦੈਟ ਮੈਂ ਐਕਟਿਵ ਰਹੀ ਕਮਿਊਨਿਟੀ ਵਿੱਚ, ਵੋਲੰਟੀਅਰ ਕਰੇ, ਸਪੋਰਟਸ ਖੇਡੇ ਤੇ ਜਸਟ ਗੈਟ ਇਨਵੋਲਵ ਬਿਕਾਜ਼ ਉਦੋਂ ਆਪਣਾ ਫਾਊਂਡੇਸ਼ਨ ਸਟਰੋਂਗ ਬਣਦਾ। ਜਦੋਂ ਆਪਾਂ ਬੱਚੇ ਨੂੰ ਰਿਸਪੋਂਸਿਬਿਲਿਟੀ ਮਾੜੀ ਜਿਹੀ ਦਿੰਦੇ ਹਾਂ, ਇਨਵੋਲਵਮੈਂਟ ਸ਼ੋ ਕਰਦੇ ਤਾਂ ਉਹਨੂੰ ਸਿਖਾਉਂਦੇ ਹਾਂ ਲਾਈਫ ਸੱਚੀ ਕੀ ਹੁੰਦੀ ਕਮਿਊਨਿਟੀ 'ਚ ਇਨਵੋਲਵ ਹੋਣ ਵਾਸਤੇ। ਸੋ ਯੰਗ ਏਜ ਵਿੱਚ ਮਾਈ ਪੈਰੈਂਟਸ ਬਿਲਟ ਦੈਟ ਫਾਊਂਡੇਸ਼ਨ ਫॉर ਮੀ। ਬਾਅਦ 'ਚ ਜਦੋਂ ਮੈਂ ਹਾਈ ਸਕੂਲ 'ਚ ਆ ਗਈ ਸੀ, ਮੈਨੂੰ ਸੀ ਮੈਂ ਅਰਲੀ ਗ੍ਰੈਜੂਏਟ ਕਰਨਾ, ਪਰ ਉਹ ਤੋਂ ਬਾਅਦ 'ਚੋਂ ਇਕੱਲੇ ਪੜ੍ਹਾਈ 'ਤੇ ਨਹੀਂ ਫੋਕਸ ਕਰਨੀ ਹੈ, ਕਮਿਊਨਿਟੀ ਨੂੰ ਇਕੱਠੀ ਕਿੱਦਾਂ ਲੈ ਕੇ ਆਉਣੀ ਹੈ, ਐਡਵੋਕੇਸੀ ਕਿੱਦਾਂ ਕਰਨੀ ਹੈ, ਅਤੇ ਯੰਗ ਪੀਪਲ ਨੂੰ ਰੈਪਰਜੈਂਟ ਕਿੱਦਾਂ ਕਰਨਾ। ਜਦੋਂ ਮੈਂ 15 ਦੀ ਸੀ, ਮੈਂ ਯੂਨੀਵਰਸਿਟੀ ਰਾਈਟ ਅਵੇ ਗਈ ਸੀ ਵਿੱਚ, ਲਾਈਕ ਆਈ ਵੈਂਟ ਡਾਇਰੈਕਟਲੀ ਇਨਟੂ KPU ਪੋਲੀਟੀਕਲ ਸਾਇੰਸ ਪ੍ਰੋਗਰਾਮ ਵਿੱਚ। ਅਤੇ ਮੈਨੂੰ ਸੀ I feel like I'm not taken as serious enough because of my age. ਤੇ ਮੈਨੂੰ ਫਸਟ ਟਾਈਮ ਫੀਲ ਹੋਇਆ ਸੀ ਜਿੱਦਾਂ ਕਦੇ ਕਦੇ ਡਿਸਕ੍ਰਿਮੀਨੇਸ਼ਨ ਯੰਗ ਲੋਕਾਂ ਨਾਲ ਵੀ ਹੋ ਜਾਂਦੀ, ਜਦੋਂ ਆਪਾਂ ਕਹਿੰਦੇ ਆ ਬੱਚਾ ਇਹਨੂੰ ਕੀ ਪਤਾ, ਰਾਈਟ। ਪਰ ਜਦੋਂ ਮੈਂ ਸੁਣਦੀ ਹੁੰਦੀ ਮੈਨੂੰ ਕਿਤੇ ਕਿਤੇ ਹਰਟ ਵੀ ਹੋਇਆ, ਪਰ ਮੈਨੂੰ ਮੋਟੀਵੇਸ਼ਨ ਆਈ ਚੀਜ਼ਾਂ ਨੇ ਦਿੱਤੀ ਹੈ। ਜੇ ਤੁਸੀਂ ਯੰਗ ਪਰਸਨ ਨੂੰ ਅੰਡਰ ਐਸਟੀਮੇਟ ਕਰਦੇ, ਡੋਂਟ ਡੂ ਦੈਟ ਬਿਕਾਜ਼ ਉਹ ਇੰਨੇ ਕੇਪੇਬਲ ਆਫ ਅਚੀਵਿੰਗ ਸੋ ਮਚ। ਸੋ ਮੈਨੂੰ ਉਹ ਤੋਂ ਬਾਅਦ 'ਚ ਮੋਟੀਵੇਸ਼ਨ ਹੋ ਗਈ। ਮੈਂ ਵੀ ਜਿਹੜੇ ਰੂਮ 'ਚ ਉਹਨਾਂ ਵਿੱਚ ਬਹਿਣਾ ਜਿੱਥੇ ਡਿਸੀਜਨ ਮੇਕਿੰਗ ਹੁੰਦੀ ਹੈ, ਮੈਂ ਵੀ ਉੱਥੇ ਮੀਡੀਆ ਵਿੱਚ ਗੱਲ ਕਰਨੀ ਜਿਹੜੇ ਮੁੱਦੇ ਆਪਾਂ ਨੂੰ ਇੰਪੋਰਟੈਂਟ ਹੈ, ਰਾਈਟ। ਮੇਕ ਸ਼ੋਰ ਆਪਾਂ ਆਪਦੀ ਵੋਇਸ ਯੂਜ਼ ਕਰੋ ਬਿਕਾਜ਼ ਐਟ ਦੀ ਐਂਡ ਆਫ ਦ ਡੇ ਜਿਹੜੀ ਪਾਲਿਸੀਜ਼ ਹੁਣ ਆਪਣੇ ਪੋਲੀਟੀਸ਼ੀਅਨ ਬਣਾਉਂਦੇ ਆ, ਉਹਨਾਂ ਨੇ ਤਾਂ ਆਪਾਂ ਨੂੰ ਅਫੈਕਟ ਕਰਨੀ ਆ, ਹੁਣ ਵੀ ਹੋਊਗੀ, ਪਰ ਬਾਅਦ 'ਚ ਲੌਂਗ ਟਰਮ ਬੜਾ ਇਫੈਕਟ ਪੈਂਦਾ, ਰਾਈਟ। ਬਿਲਕੁਲ। ਸੋ ਜਦੋਂ ਆਪਾਂ ਕਹਿੰਦੇ ਨੇ ਆ ਬੱਚਾ ਇਹਨੂੰ ਕੀ ਪਤਾ, ਫਿਰ ਥਿੰਕ ਅਬਾਊਟ ਇਟ, 18-year-old ਵੋਟ ਕਿੱਦਾਂ ਪਾ ਸਕਦੇ ਆ? ਫਿਰ ਵੋਟਿੰਗ ਲਿਮਿਟ ਹਾਇਰ ਕਰੋ, ਡੋਂਟ ਮੇਕ ਇਟ ਐਜ਼ 18। ਨਾ ਜੇ ਵੋਟ ਕਰਨੀ, ਜੇ ਡੈਮੋਕ੍ਰੇਸੀ ਸਟਰੋਂਗ ਰੱਖਣੀ ਆ, ਐਂਡ ਆਈ ਲਾਈਕ ਟੂ ਸੇ ਦਿਸ ਆਲਵੇਜ਼, ਕੈਨੇਡਾ ਆਪਾਂ ਬਹੁਤ ਜ਼ਿਆਦਾ ਲੱਕੀ ਰਹਿੰਦੇ ਬਿਕਾਜ਼ ਡੈਮੋਕ੍ਰੇਸੀ ਤੇ ਬਹੁਤ ਸਟਰੋਂਗ ਆ। ਬਟ ਇਨ ਆਰਡਰ ਫॉर ਅਸ ਟੂ ਕੀਪ ਦਾ ਡੈਮੋਕ੍ਰੇਸੀ ਅਲਾਈਵ ਐਂਡ ਸਟਰੋਂਗ, ਵੀ ਨੀਡ ਟੂ ਮੇਕ ਸ਼ੋਰ ਜਿਹੜੇ ਯੰਗ ਲੋਕ ਉਹ ਆਪਦੇ ਓਨ ਡਿਸੀਜਨ ਨਾਲ ਵੋਟ ਪਾਓ, ਨਾ ਕਿ ਮੇਨ ਸਟ੍ਰੀਮ ਮੀਡੀਆ 'ਚ ਦੱਸਦਾ ਜਾਂ ਉਹਨਾਂ ਦੇ ਪੇਰੈਂਟਸ ਕੀ ਕਹਿੰਦੇ ਜਾਂ ਉਹਨਾਂ ਦੇ ਨੇਬਰਸ ਕੀ ਕਹਿੰਦੇ, whatever they hear, right? Because your vote is your voice at the end of the day. ਜੇ ਤੁਸੀਂ ਵੋਟ ਪਾਉਣੇ ਆਪਦੇ ਮੁਤਾਬਕ ਪਾਓ ਜਿਹੜਾ ਤੁਹਾਨੂੰ ਠੀਕ ਲੱਗਦਾ। ਕੰਪਲੀਟਲੀ ਐਗਰੀ। ਐਂਡ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਸੁਹਾਨਾ, ਕਿ ਅਸੀਂ ਸਮਝਦੇ ਹਾਂ ਕਿ ਇਹ ਤਾਂ ਬੱਚਾ ਹੀ ਹੈ, ਇਹਨੂੰ ਕੀ ਪਤਾ ਹੋਣਾ, ਇਹ ਐਕਚੁਅਲੀ ਹਮੇਸ਼ਾ ਗਵਰਨਮੈਂਟ ਦੇ ਵਿੱਚ ਨਹੀਂ ਹੁੰਦਾ, ਪਰ ਸਾਡੇ ਘਰਾਂ ਦੇ ਵਿੱਚ ਸ਼ੁਰੂ ਹੋ ਜਾਂਦਾ। ਜਦੋਂ ਘਰ ਦੇ ਵਿੱਚ ਕੋਈ ਫੈਸਲਾ ਲੈਣਾ ਹੁੰਦਾ, ਚਾਹੇ ਉਹ ਨਿੱਕਾ ਜਿਹਾ ਫੈਸਲਾ ਹੋਵੇ ਕਿ ਪੇਂਟ ਕਿਹੜਾ ਕਰਾਈਏ ਆਪਣੀਆਂ ਕੰਧਾਂ ਨੂੰ, ਚਾਹੇ ਉਹ ਵੱਡੇ ਫੈਸਲੇ ਹੋਣ ਕਿ ਇਹ ਰਿਸ਼ਤੇਦਾਰ ਨੇ ਇਹਨਾਂ ਨਾਲ ਬੋਲ ਚਾਲ ਅਸੀਂ ਬੰਦ ਕਰੀਏ, ਆਹ ਇਵੈਂਟ ਹੋ ਗਿਆ ਕਿ ਮਾਫ਼ ਕਰ ਦਈਏ, ਚਾਹੇ ਉਹ ਘਰ ਦੇ ਪੋਲੀਟਿਕਸ ਦੇ ਫੈਸਲੇ ਹੋਣ ਜਾਂ ਦੇਸ਼ ਦੇ ਪੋਲੀਟਿਕਸ ਦੇ ਫੈਸਲੇ ਹੋਣ। ਮੈਨੂੰ ਲੱਗਦਾ ਕਿ ਬਹੁਤ ਵਾਰੀ ਤੁਹਾਡੀ ਜਨਰੇਸ਼ਨ ਦੇ ਬਾਰੇ, ਖਾਸ ਕਰ ਜੈਨ ਜ਼ੀ ਦੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਨਾਲ ਨਹੀਂ ਗੱਲਾਂ ਕੀਤੀਆਂ ਜਾਂਦੀਆਂ, ਰਾਈਟ। It's roles left out of the circle for some reason. Yeah. ਸੋ ਤੁਹਾਡੇ ਮੁਤਾਬਿਕ ਸੁਹਾਨਾ, ਉਹ ਕਿਹੜੇ ਏਰੀਆਜ਼ ਨੇ ਜਿੱਥੇ ਤੁਹਾਡੀ ਜਨਰੇਸ਼ਨ ਅੰਡਰ ਐਸਟੀਮੇਟਡ ਆ ਲੀਡਰਸ਼ਿਪ ਜਾਂ ਫਿਰ ਫੈਸਲੇ ਲੈਣ ਵਾਲੀਆਂ ਪ੍ਰੋਸੈਸਿਸ ਦੇ ਵਿੱਚ, ਤੇ ਕਿਉਂ ਇੰਨੀ ਅੰਡਰ ਐਸਟੀਮੇਟਡ ਆ ਯੰਗ ਜਨਰੇਸ਼ਨਸ? Honestly, ਮੈਨੂੰ ਕਾਫੀ ਸ਼ੌਕਿੰਗ ਲੱਗਦਾ ਬਿਕਾਜ਼ ਫॉर ਐਗਜ਼ਾਮਪਲ ਜੇ ਆਪਾਂ ਦੁਨੀਆ 'ਚ ਦੇਖਦੇ ਹਾਂ, ਬਹੁਤ ਜ਼ਿਆਦਾ ਲੀਡਰਸ ਜਿਹੜੇ ਦੁਨੀਆ 'ਚ ਹੈਗੇ ਜਿਨ੍ਹਾਂ ਨੇ ਬਹੁਤ ਕੁਛ ਵਧੀਆ ਕੀਤਾ, whether environment ਹੋਏ ਜਾਂ ਪੋਲੀਟਿਕਸ ਵਿੱਚ ਹੋਏ ਜਾਂ ਕੁਛ ਵੀ ਹੋਏ, ਉਹ ਬਹੁਤ ਜ਼ਿਆਦਾ ਯੰਗ ਪੀਪਲ ਇਨਵੋਲਵਡ ਆ। ਹੁਣ ਜਿੱਦਾਂ ਨਿਊਯਾਰਕ ਦਾ ਐਗਜ਼ਾਮਪਲ ਲਾ ਲਓ, ਯੰਗ ਮੇਅਰ ਉੱਥੇ ਬਣਿਆ, ਉਹਦੀ ਇੰਨੀ ਪੋਪੂਲੈਰਿਟੀ ਵਧੀ ਕਿਉਂ ਆ? ਨਾਟ ਬਿਕਾਜ਼ ਉਹਦੀ ਏਜ ਕਰਕੇ, ਪਰ ਉਹਦੀ ਇਨਵੋਲਵਮੈਂਟ ਕਮਿਊਨਿਟੀ 'ਚ ਕਿੰਨੀ ਸੀ। ਪੀਪਲ ਆਰ ਸ਼ੌਕਡ ਇੰਨਾ ਯੰਗ ਬੰਦਾ ਕਿੱਦਾਂ ਕਮਿਊਨਿਟੀ 'ਚ ਇਨਵੋਲਵ ਹੁੰਦਾ, ਉਹ ਕਿੱਦਾਂ ਸਾਰਿਆਂ ਨਾਲ ਕਨੈਕਟ ਕਰਿੰਦਾ ਅਤੇ ਕਿੰਨਾ ਐਕਟਿਵ ਆ, ਰਾਈਟ। ਹੁਣ ਗ੍ਰੇਟਾ ਥੁਨਬਰਗ ਦੀ ਐਗਜ਼ਾਮਪਲ ਆ, ਸ਼ੀ ਵਾਜ਼ ਅ ਯੰਗ ਐਕਟਿਵਿਸਟ, ਉਹਨੇ ਕਿੰਨਾ ਕਮਿਊਨਿਟੀ 'ਚ ਦੁਨੀਆ 'ਚ ਐਕਚੁਅਲੀ ਸਟਾਰਟ ਸੇ ਕਿੰਨਾ ਉਹਨੇ ਨੋਇਜ਼ ਬਣਾਈ ਹੈ ਟੂ ਸਪੀਕ ਅਪ ਐਂਡ ਯੂਜ਼ ਯਰ ਵੋਇਸ ਫॉर ਸਮਥਿੰਗ ਦੈਟ ਸ਼ੀ ਬਿਲੀਵਸ ਇਨ। ਸੋ ਜਦੋਂ ਮੈਂ ਦੇਖਦੀ ਮੈਨੂੰ ਕਦੇ ਕਦੇ ਇੱਦਾਂ ਹੁੰਦਾ, ਤੁਸੀਂ ਸੋਚੋ ਯੰਗ ਬੰਦਾ ਇਨਵੋਲਵ ਕਿਉਂ ਹੁੰਦਾ, ਉਹਨੂੰ ਕੀ ਲੋੜ ਆ? ਜੇ ਬੱਚੇ ਆ ਆਪਾਂ ਇੱਦਾਂ ਕਿਸੇ ਇਹਨਾਂ ਦੇ ਫਿਕਰ ਬਾਅਦ 'ਚ ਆ ਜਾਊਗੇ, ਉਨੀ ਚਿਰ ਆਪਾਂ ਪੜ੍ਹੀ ਜਾਓਗੇ ਅਤੇ ਕਿਹੜੇ ਰਿਲੈਕਸ ਹੋ ਕੇ ਰਹੀ ਜਾਓ, ਅਤੇ ਜਦੋਂ ਆਪਣੀ ਰਿਸਪੋਂਸੀਬਿਲਿਟੀ ਸਿਰ 'ਤੇ ਆ ਗਈ ਉਦੋਂ ਆਪਾਂ ਕੰਮ ਕਰੀਏ, ਪਰ ਇੱਦਾਂ ਨਹੀਂ ਵਰਕ ਹੁੰਦੀ ਲਾਈਫ। ਜੇ ਆਪਾਂ ਯੰਗ ਏਜ ਵਿੱਚ ਇਨਵੋਲਵ ਹੁੰਦੇ, ਦੈਟ ਮੀਨਸ ਆਪਣੇ ਕੋਲ ਕੋਈ ਰੀਜ਼ਨ ਇਨਵੋਲਵ ਹੋਣ ਵਾਸਤੇ, ਬਿਕਾਜ਼ ਪੀਪਲ ਲੇਟਰ ਇਨਵੋਲਵ ਸਾਰੇ ਹੋ ਜਾਂਦੇ ਆ, ਪਰ ਜਿਹੜੇ ਯੰਗ ਬੰਦਾ ਇਨਵੋਲਵ ਹੁੰਦਾ ਉਹਦੇ ਕੋਲ ਕੋਈ ਪਰਪਸ ਹੁੰਦਾ। ਜਿੱਥੇ ਮੈਂ ਇਹ ਚੀਜ਼ ਕਹਿੰਦੀ, ਜੇ ਤੁਸੀਂ ਲੀਡਰਸ਼ਿਪ ਵਿੱਚ ਜਾਣਾ ਚਾਹੁੰਦੇ ਆ, ਤੁਹਾਡੇ ਕੋਲ ਪੈਸ਼ਨ ਅਤੇ ਪਰਪਸ ਹੋਣਾ ਪੈਣਾ, ਨਾ ਕਿ ਤੁਸੀਂ ਦਿਮਾਗੋਂ ਕਰਦੇ ਪਰ ਦਿਲੋਂ ਕਰਦੇ ਆ। ਕਿਉਂਕਿ ਜੇ ਤੁਸੀਂ ਦਿਲੋਂ ਲੀਡਰਸ਼ਿਪ ਕਰਦੇ ਉਦੋਂ ਤੁਸੀਂ ਕੁਛ ਵੀ ਚੇਂਜ ਕਰ ਸਕਦੇ ਆ, ਅਤੇ ਤੁਸੀਂ ਰਾਈਟ ਚੀਜ਼ਾਂ ਨਾਲ ਖੜਦੇ ਆ। ਬਿਕਾਜ਼ ਇਫ ਯੂ ਥਿੰਕ ਅਬਾਊਟ ਇਟ, ਉਹ ਮੈਂ ਜਿਸ ਸਿੱਧਾ ਪੋਲੀਟਿਕਸ ਵਿੱਚ ਜਾਣਾ, that's not the way to do it either. It has to come naturally to you, and you have to start off from a young age in order for you to grow those capabilities. Yeah, that's
ਐਕਚੁਅਲੀ ਵੈਰੀ ਟਰੂ ਐਂਡ ਬਹੁਤ ਵਾਰੀ ਇਦਾਂ ਹੁੰਦਾ ਕਿ ਅਸੀਂ ਈਜ਼ੀਲੀ ਕਹਿ ਦਿੰਦੇ ਆ ਕਿ ਅੱਜ ਕੱਲ੍ਹ ਦੇ ਬੱਚੇ ਤਾਂ ਵਿਗੜੇ ਹੋਏ ਨੇ ਹੈ ਨਾ ਹੁਣ ਅਨਫੋਰਚੂਨੇਟਲੀ ਜਿਹੜੇ ਇਨਸੀਡੈਂਟਸ ਸਰੀ ਦੇ ਵਿੱਚ ਖਾਸ ਕਰ ਹੋ ਰਹੇ ਨੇ ਐਕਸਟੋਰਸ਼ਨ ਸੰਬੰਧੀ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਹਾਂ ਜਿਹੜੇ ਨਾਮ ਅਸੀਂ ਸੁਣਦੇ ਹਾਂ they're so young I right know, it was heartbreaking to see that, yeah very heartbreaking and so ਘਰਾਂ ਦੇ ਵਿੱਚ ਗੱਲਾਂ ਹੋਣ ਲੱਗ ਜਾਂਦੀਆਂ ਕਿ ਨਵੀਂ ਪੀੜ੍ਹੀ ਕਿੱਧਰ ਨੂੰ ਤੁਰ ਪਈ right where is the young generation going ਪਰ ਫਿਰ ਜਦੋਂ ਯੰਗ ਜਨਰੇਸ਼ਨ ਪੋਲੀਟੀਕਲ ਅਰੀਨਾਸ ਦੇ ਵਿੱਚ ਆ ਕੇ ਆਪਣੀ ਆਵਾਜ਼ ਯੂਜ਼ ਕਰਨਾ ਚਾਹੁੰਦੀ ਆ ਤਾਂ ਬਹੁਤ ਵਾਰੀ ਅਸੀਂ ਉਸ ਜਨਰੇਸ਼ਨ ਦੀ ਆਵਾਜ਼ ਨੂੰ ਦਬਾ ਦਿੰਦੇ ਹਾਂ ਜਾਂ ਡਿਸਮਿਸ ਕਰ ਦਿੰਦੇ ਹਾਂ ਇਹ ਕਹਿ ਕੇ ਕਿ ਹਲੇ ਇਹਨਾਂ ਨੂੰ ਤਜਰਬਾ ਨਹੀਂ ਹੈਗਾ ਪਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਪਿਛਲੇ ਦਿਨੀਂ ਸਰਵੇਖਣ ਆਏ ਨੇ ਬਹੁਤ ਸਾਰੇ ਸਰਵੇਜ਼ ਨੇ ਉਹਨਾਂ ਦੇ ਵਿੱਚ ਇਹ ਚੀਜ਼ ਕਲੀਅਰਲੀ ਉੱਭਰ ਕੇ ਆ ਰਹੀ ਆ ਕਿ ਯੰਗਰ ਜਨਰੇਸ਼ਨਸ ਗਵਰਨਮੈਂਟ ਤੋਂ ਡਿਸਕਨੈਕਟਡ ਫੀਲ ਕਰਦੀਆਂ ਨੇ ਉਹ ਟਰਸਟ ਨਹੀਂ ਕਰਦੀਆਂ ਭਰੋਸਾ ਨਹੀਂ ਕਰਦੀਆਂ ਗਵਰਨਮੈਂਟ 'ਤੇ ਤੁਹਾਡੇ ਮੁਤਾਬਿਕ ਕਮਿਊਨਿਟੀ ਲੈਵਲ 'ਤੇ ਤਾਂ ਆਪਾਂ ਗੱਲ ਕੀਤੀ ਆ ਚਲੋ ਗਵਰਨਮੈਂਟ ਲੈਵਲ 'ਤੇ ਇਹ ਡਿਸਟਰਸਟ ਕਿਉਂ ਵੱਧ ਰਿਹਾ ਕਿਉਂ ਨਹੀਂ ਤੁਹਾਡੀ ਜਨਰੇਸ਼ਨ ਟਰਸਟ ਕਰਦੀ ਗਵਰਨਮੈਂਟ ਨੂੰ ਨਹੀਂ that's a very good question and honestly the reason ਜਿਹੜੀ ਆਪਣੀ generation feels so disconnected ਉਹਦਾ reason ਹੈਗਾ because ਇੰਨੇ time ਹੋ ਗਏ ਜਿਹਨੇ ਆਪ ਨੂੰ elbows up rain basically right ਜਿੱਦਾਂ basically young people weren't allowed a seat at the table ਤੇ ਇੰਨੇ ਸਾਲ ਜਿਹੜੇ policy ਬਣੇਗੀਆਂ ਉਹਨਾਂ ਨੇ ਜਿਹੜਾ mess ਰਹਿ ਗਿਆ ਉਹ young people ਨੂੰ pick up ਕਰਨਾ ਪੈਣਾ at the end of the day if you think about it right now ਜਿੱਦਾਂ housing ਕਿੰਨੀ like prices ਕਿੰਨੀ ਵੱਧ ਗਈਆਂ inflation ਕਿੰਨੀ ਵੱਧ ਗਈਆਂ before ਜਿਹੜਾ ਪਹਿਲਾਂ ਸੀ ਆਪਣੇ parents ਦੀ ਜਿਹਦਾ struggle ਉਹ ਵੀ ਹੈਗੀਆਂ ਸੀ ਪਰ generationally different struggles ਆ ਹੁਣ ਜਿੱਦਾਂ I feel like for the young people ਉਹਨਾਂ ਨੂੰ ਇੱਦਾਂ ਲੱਗਦਾ they never thought about our future ਜਿਹੜੇ policies ਇਹਨਾਂ ਨੇ ਬਣਾਏ ਜਿਹੜੇ decisions ਇਹਨਾਂ ਨੇ ਬਣਾਏ ਇਹਨਾਂ ਨੇ ਆਪਣੇ ਬਾਰੇ ਕਦੇ ਸੋਚਿਆ ਨਹੀਂ ਤੇ ਆਪ ਨੂੰ ਕਿਤੇ ਇੱਦਾਂ ਛੱਡ ਜਿਹੜਾ mess ਪੈ ਗਿਆ ਆਪੇ ਸਾਫ਼ ਕਰ ਲਓਗੇ ਆਪੇ clean up ਕਰ ਲਓਗੇ right ਤੇ young people ਨੂੰ ਕਿਤੇ ਦੁੱਖ ਇਹਦਾ ਵੀ ਬਹੁਤ ਹੋਇਆ ਪਰ ਮੈਂ actually ਜ਼ਰੂਰ ਕਹਿਣਾ ਚਾਹੁੰਦੀ ਹਾਂ ਜਦੋਂ ਆਪਾਂ ਕਹਿੰਦੇ ਹਾਂ ਆਪਣੇ community young people ਸਾਰੇ young people ਨਹੀਂ ਮਾੜੇ ਹੁੰਦੇ get it ਜਦੋਂ ਆਪਾਂ young people ਨੂੰ mentor ਕਰਦੇ teach ਕਰਦੇ ਤੇ guide ਕਰਦੇ ਉਦੋਂ young person capable ਹੁੰਦਾ ਹੁਣ if there's a few bad examples in the community ਇੱਦਾਂ ਨਹੀਂ mean ਹੁੰਦੀ ਸਾਰੇ young people ਇੱਦਾਂ ਹੀ ਆ right there's a lot of young people that I personally know ਇੰਨੇ hard working ਹੈਗੇ ਤੇ ਉਹਨਾਂ ਕੋਲ ਵੀ ਬਹੁਤ responsibilities ਤੇ stress ਵੀ ਹੁੰਦੀ ਹੈ for example ਜਿੱਦਾਂ ਹੁਣ young person I remember ਮੈਂ ਕਿਸੇ ਨਾਲ ਗੱਲ ਕਰਦੀ ਸੀ ਉਹ ਕਹਿੰਦੇ young ਜਵਾਕਾਂ ਨੂੰ ਕਾਹਦੀ stress ਹੈਗੀਆਂ and I was just like that yeah because ਜਦੋਂ ਹੁਣ for example ਜਦੋਂ ਮੇਰੇ parents ਨੂੰ stress ਹੁੰਦੀ ਉਹ ਮੇਰੀ stress ਆ right ਮੈਨੂੰ ਹੁੰਦਾ ਉਧਰ ਮੇਰੀ stress ਮੈਨੂੰ ਉਧਰ ਉਹਨਾਂ ਦੀ stress ਹੋ ਗਈ because ਮੈਨੂੰ ਹੁੰਦਾ ਆਪਾਂ ਸਾਰੇ unit we're a team together so ਆਪਣੀ stress ਹੁੰਦੀ ਜਦੋਂ ਸਕੂਲ ਪੜ੍ਹਾਈਆਂ ਕਰਨੀਆਂ because it's not easy also affording to live in this kind of economy and also just to go to school to make sure that you're working part-time making sure ਜਿੱਦਾਂ ਤੁਹਾਡਾ career ਸਾਰਾ set ਹੁੰਦਾ ਤੇ especially ਆਹ time ਵਿੱਚ ਕਿੰਨੀਆਂ ਸਟ੍ਰੈਸਾਂ ਹੈਗੀਆਂ because ਅੱਧੇ ਲੋਕਾਂ ਨੂੰ ਤਾਂ ਲੱਗਦਾ ਆਪਾਂ ਘਰ ਨਹੀਂ afford ਕਰਨਾ let alone a rent because they can't even afford to keep both rent and groceries ਬਿਲਕੁਲ so there's so many stresses and I feel like for young people we need to destigmatize that young people don't have any stress because there's no need to say that oh ਥੋੜੀ generation ਨੂੰ ਸੌਖਾ ਆਪਣੇ ਨਾਲ ਆਪਾਂ ਨੂੰ ਉੱਤੇ ਕੰਮ ਕਰਨਾ ਪਿਆ ਜ਼ਰੂਰ ਜਿਹੜੇ ਹੁਣ ਮੈਂ first generation Canadian my parents are immigrants ਤੇ ਮੈਂ ਉਹਨਾਂ ਦੀ struggle ਦੇਖੀ ਆ ਬਹੁਤ ਜ਼ਿਆਦਾ hard work ਕੀਤਾ ਤੇ honestly ਉਹ generation ਇੰਨਾ hard work ਕੀਤਾ I'd like to say ਜਿਹੜੇ ਆਪਣੇ ਉਹਨਾਂ ਦੇ ਬੱਚੇ ਆ ਉਹਨਾਂ ਨੇ learn ਕੀਤਾ hard work ਦੀ value ਕੀ ਆ ਔਰ ਜਿਹੜੇ ਮੇਰੇ parents ਮੈਂ ਦੇਖੀ struggle ਕਿਵੇਂ ਕੀਤੀ ਮੈਨੂੰ ਇੱਕ ਮੈਂ ਵੀ ਕੁਝ ਵਧੀਆ ਕਰਾਂ community 'ਚ ਮੈਂ ਵੀ ਜਿਹੜੇ ਉਹਨਾਂ ਕੋ allowed able ਨਹੀਂ ਕਰਨਾ ਸੀ they weren't able to go to university ਵਗੈਰਾ ਮੈਂ ਚੀਜ਼ਾਂ ਪੂਰੀ ਕਰਾਂ ਪਰ ਉੱਧਰ I want to continue working more hard I want to make sure ਮੈਂ ਵੀ ਆਪਦੀ ਵਧੀਆ set ਕਰਾਂ life right and it's so important that we do that so that's just my thing ਜਿੱਦਾਂ you have to make sure ਕੋਈ ਇੱਦਾਂ ਨਹੀਂ ਹੁੰਦੀ pointing fingers at each other ਜਿੱਦਾਂ ਇਹਨਾਂ ਕੋਲ ਸੌਖਾ ਆਪਣੇ ਕੋਲ ਸੌਖਾ it's not like that yeah because I think unfortunately ਇਹ ਥੋੜੀ ਜੀ misunderstanding ਹੈਗੀ ਆ parents ਦੇ ਵਿੱਚ ਕਿ ਉਹਨਾਂ ਨੂੰ ਲੱਗਦਾ ਕਿ ਇਹ ਆਪ ਨਹੀਂ stressed ਹੈਗੇ right the younger generations and B ਉਹਨਾਂ ਨੂੰ ਇਹ ਲੱਗਦਾ ਕਿ ਸਾਡੀ ਸਟ੍ਰੈਸ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ but it's really refreshing to hear ਕਿ ਜਿਹੜੇ young ਲੋਕ ਨੇ ਉਹ ਮਾਂ ਬਾਪ ਦੀ ਸਟ੍ਰੈਸ ਬਾਰੇ ਵੀ ਫਿਕਰ ਕਰਦੇ ਨੇ oh yeah I don't know ਮੈਨੂੰ ਪਤਾ especially ਜਦੋਂ ਆਪਾਂ economy ਹੁੰਦੇ ਤੇ when I because it's hard now right so when I see it and ਮੈਨੂੰ ਹੁੰਦਾ ਜਿੱਦਾਂ oh my god it's their stress is my stress because at the end of the day I'm their kid but I also need to make sure that I can support them and help them in any way and I feel like the ਮੇਰੇ ਬਹੁਤ friends ਜਿਹੜੇ ਉਹ ਵੀ ਆਪਣੇ ਮਾਪੇ ਦੇ ਬਹੁਤ stress ਲੈਂਦੇ ਆ and it's nice to see that ਜਿਹੜੇ young people ਉਹ ਵੀ responsibility ਲੈਂਦੇ ਆ because we can't also be blind eyed to the fact that they're stressed because ਜਿਹੜਾ ਆਪਾਂ ਇੱਦਾਂ ਕਰਦੇ we can't always be consoled by oh ਜਿੱਦਾਂ ਸਾਰਾ ਕੁਝ because that's not life everybody has a rich emotional life in their head ਹੈ ਨਾ ਤੁਸੀਂ ਚਾਹੇ 5 ਸਾਲ ਦੇ ਬੱਚੇ ਦੇ ਨਾਲ ਗੱਲ ਕਰ ਲਓ 15 ਸਾਲ ਦੇ ਜਾਂ 50 ਸਾਲ ਦੇ ਇਨਸਾਨ ਦੇ ਨਾਲ ਗੱਲ ਕਰ ਲਓ
ਹਰ ਇੱਕ ਦੀਆਂ ਸਟ੍ਰੈਸਿਸ ਵੱਖਰੇ ਰੂਪ ਲੈਂਦੀਆਂ ਨੇ ਦੇ ਮਾਈਟ ਲੁੱਕ ਡਿਫਰੈਂਟ ਬਟ देयर ਇੰਟੈਂਸਿਟੀ ਉਹ ਤੁਹਾਨੂੰ ਕਿੱਦਾਂ ਮਹਿਸੂਸ ਕਰਾਉਂਦੀਆਂ ਨੇ ਤੁਹਾਡੀ ਇੰਟਰਨਲ ਬੈਟਲ ਕੀ ਆ ਉਹਦੇ ਬਾਰੇ ਅਸੀਂ ਕਿਸੇ ਹੋਰ ਨੂੰ ਦੇਖ ਕੇ ਨਹੀਂ ਅੰਦਾਜ਼ਾ ਲਾ ਸਕਦੇ we don't know what's going on for other people right that's true and that's why I think it's so important ਕਿ you're involved today Suhana and not you know thinking ਕਿ ਇਹ ਤਾਂ future ਦੀ ਗੱਲ ਆ ਹਲੇ ਮੈਂ graduate ਨਹੀਂ ਕੀਤਾ university so I can just do this tomorrow ਤੁਹਾਡੇ ਕੋਲ ਇੰਨੀਆਂ recognitions ਨੇ ਇੰਨੇ ਤੁਹਾਨੂੰ ਅਵਾਰਡਸ ਮਿਲਦੇ ਆ ਤਾਂ ਸਾਨੂੰ ਇਹ ਦੱਸੋ ਕਿ ਤੁਹਾਡੇ ਮੁਤਾਬਕ ਯੰਗ ਜਨਰੇਸ਼ਨਸ ਦੇ ਲਈ ਇਨਵੋਲਵ ਹੋਣਾ ਪੋਲਿਟਿਕਸ ਇਹ ਕੱਲ੍ਹ ਦਾ ਨਹੀਂ ਅੱਜ ਦਾ ਮੁੱਦਾ ਕਿਉਂ ਆ ਅੱਜ the ਮੁੱਦਾ you know why it is right now especially because ਆਪਾਂ ਨੂੰ slowly ਮਿਲ ਗਈ that glimpse of what it means to be getting involved at a young age ਪਹਿਲਾਂ I feel like young people ਨੇ ਦੱਸਿਆ ਜਿੱਦਾਂ ਆਪਣੇ ਬਾਅਦ ਚੋਂ ਆਪਾਂ ਵਿੱਚ ਇਨਵੋਲਵ ਹੋਣਗੇ because ਉਦੋਂ ਆਪ ਨੂੰ ਸੀਰੀਅਸ ਲਵੋਗੇ ਪਰ ਹੁਣ ਜਦੋਂ ਆਪਾਂ ਦੁਨੀਆ 'ਚ ਦੇਖਦੇ ਸ਼ਿਫਟ ਹੋਣ ਲੱਗ ਗਿਆ ਹੁਣ ਐਗਜ਼ਾਮਪਲ ਨਿਊਯਾਰਕ ਦੀ ਬਹੁਤ ਪ੍ਰਾਈਮ ਐਗਜ਼ਾਮਪਲ ਰਾਈਟ ਯੰਗ ਮੇਅਰ ਇਲੈਕਟ ਹੋਇਆ ਯੰਗ ਪੀਪਲ ਨੂੰ ਵੀ ਹੋਪ ਹੋਣ ਲੱਗ ਗਿਆ ਜੇ ਉਹ ਵੀ ਕਰ ਸਕਦੇ ਆ ਆਪਾਂ ਕਿਉਂ ਨਹੀਂ ਕਰ ਸਕਦੇ ਤੇ ਪਰ even if it's not politics leadership ਵਿੱਚ ਇਨਵੋਲਵ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਆ that means speaking up getting involved with an advocacy ਜੇ ਤੁਸੀਂ ਕੋਈ ਚੀਜ਼ ਪੈਸ਼ਨੇਟ ਹੈਗੇ ਇਨਵੋਲਵ ਹੋ ਇੱਦਾਂ ਨਾ ਕਰੋ ਜੇ ਤੁਸੀਂ ਡਰਦੇ ਇਨਵੋਲਵ ਹੋਣਾ ਸਿੱਖ ਜੇ ਤੁਸੀਂ ਆਪਦੇ ਵਿੱਚ ਬਲੀਵ ਨਹੀਂ ਕਰ ਸਕਦੇ ਕਿਸੇ ਨੇ ਨਹੀਂ ਬਲੀਵ ਕਰਨਾ ਤੇ I always say this you have to believe in yourself because at the end of the day everything will work out but it all depends on how you perceive everything to be so I think ਹੋਣ ਲੱਗੇ ਤੇ young people ਨੂੰ shift ਹੋਣ ਲੱਗੇ ਜਦੋਂ ਉਹਨਾਂ ਨੂੰ realize ਹੋਣ ਲੱਗਿਆ especially with social media nowadays there's so much awareness there is and social media is also now being used in politics ਜਿਵੇਂ ਤੁਸੀਂ ਮਮਦਾਨੀ ਦੀ ਗੱਲ ਕਰ ਰਹੇ ਸੀ ਉਹਨਾਂ ਨੇ social media ਦੀ ਵਰਤੋਂ ਕਰਕੇ ਆਪਣਾ ਮੈਸੇਜ ਕਿੱਥੋਂ ਤੋਂ ਕਿੱਥੇ ਪਹੁੰਚਾਦਾ ਨਹੀਂ ਤਾਂ ਜੇ ਆਪਾਂ 5-7 ਸਾਲ ਪਹਿਲਾਂ ਦੀ ਗੱਲ ਕਰੀਏ the average person might have thought ਕਿ social media is a gimmick like ਇਹਦਾ politics ਦੇ ਵਿੱਚ ਕੀ ਕੰਮ ਅੱਜ ਕੱਲ੍ਹ ਦੇ ਬੱਚੇ ਤਾਂ ਐਵੇਂ ਆਪਣੇ ਫੋਨਾਂ ਤੇ ਲੱਗੇ ਰਹਿੰਦੇ ਆ right but this was used tactfully and successfully even ਜਿਹੜੀ last federal election ਹੋਈ ਸੀ in Canada in 2025 ਉਹਦੇ ਵਿੱਚ ਵੱਧ voting ਸੀ actually for the young demographic last time 2021 ਵਿੱਚ ਹੈਗੀ ਸੀ 46% this election ਵਿੱਚ ਵੱਧ ਗਈ ਸੀ 68% ਉਹ ਵੀ because social media ਵੱਧ utilize ਕੀਤਾ ਗਿਆ ਸੀ a lot of campaigns ਆਪਾਂ ਦੇਖੇ ਸੀ social media ਦੇ post ਕਾਫੀ ਪਾਉਂਦੇ ਆ young people ਨਾਲ connect ਹੁੰਦੇ ਤੇ it was a good thing to see ਜਿਹੜਾ deficit ਆਪਣਾ decrease ਹੋ ਗਿਆ because oftentimes ਆਪਾਂ ਦੇਖਦੇ ਆ young people ਦੀ ਸਾਰਿਆਂ ਨਾਲ ਘੱਟ vote ਹੁੰਦੀ ਜਦੋਂ vote ਪੈਂਦੀ ਹੁੰਦੀ ਆ so social media ਨੇ ਬਹੁਤ ਆਪਣਾ help ਕੀਤੀ awareness ਲੈਣ ਵਾਸਤੇ ਤੇ not only for the younger generation ਜਿਹੜੀ ਆਪਣੀ older generation ਉਹ ਵੀ ਕਿੰਨੀ knowledge ਲੈਂਦੀ ਆ because if you go back 10 years ਅੱਧੇ ਲੋਕਾਂ ਨੂੰ ਪਤਾ ਵੀ ਨਹੀਂ ਸੀ ਕੀ ਹੋਈ ਜਾਂਦਾ ਦੁਨੀਆ 'ਚ ਕੀ community ਚੱਲਦੀ ਹੁੰਦੀ ਤੇ ਕਿਹੜੀ policy promise ਕਰਦੇ ਆ ਹੁਣ everyone has access ਤੇ ਉਹ access ਨੂੰ ਬਹੁਤ important ਆ ਵੀ utilize ਕਰੇਗੀ ਤੇ make sure ਕਰੇਗੀ ਜੇ ਆਪਣੇ ਕੋਲ ਹੈਗਾ ਕੋਈ ਚੀਜ਼ use ਕਰਨ ਵਾਸਤੇ use it it's a tool that we have and we're so lucky to have this because now we can have our voices heard and we live in such a nice democracy in Canada too we live in a free world so it's so important that we get involved and use the social media access totally I completely agree actually ਮੈਨੂੰ ਯਾਦ ਆ ਜਦੋਂ ਮੈਂ ਯੂਨੀਵਰਸਿਟੀ ਪੜ੍ਹਦੀ ਸੀ ਮੈਂ ਬਿਜ਼ਨਸ ਤੇ ਕਮਿਊਨੀਕੇਸ਼ਨ ਦਾ ਜੁਆਇੰਟ ਮੇਜਰ ਕੀਤਾ ਚਾਹੇ ਤੁਸੀਂ ਕਿਸੇ ਕਮਿਊਨੀਕੇਸ਼ਨ ਕਲਾਸ ਦੇ ਵਿੱਚ ਜਾਓ ਔਰ ਈਵਨ ਐਨੀ ਜਰਨਲਿਜ਼ਮ ਰਿਲੇਟਡ ਕੋਰਸਿਸ ਤੁਹਾਨੂੰ ਬੇਸਿਕ ਲੈਵਲ 'ਤੇ ਸਿਖਾਇਆ ਜਾਂਦਾ ਇੱਕ ਲਾਈਨ ਬਹੁਤ ਇੰਪੋਰਟੈਂਟ ਹੁੰਦੀ ਆ the medium is the message ਤੇ ਉਹਦਾ ਇੱਕ ਅੰਸ਼ ਇਹ ਵੀ ਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਸੁਨੇਹਾ ਕਿਸੇ ਤੱਕ ਪਹੁੰਚਾਉਂਦੇ ਹੋ ਉਹ ਤਰੀਕਾ ਵੀ ਆਪਣੇ ਆਪ ਦੇ ਵਿੱਚ ਇੱਕ ਸੁਨੇਹਾ ਹੁੰਦਾ ਇਹਨੂੰ ਇੱਕ ਸੋਚਣ ਦਾ ਇਹ ਤਰੀਕਾ ਐਂਡ ਆਈ ਥਿੰਕ ਦਿਸ ਇਜ਼ ਰੀਅਲੀ ਇੰਪੋਰਟੈਂਟ ਇਨ ਪੋਲੀਟਿਕਸ ਬਿਕਾਜ਼ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ ਨਾ ਸੋਸ਼ਲ ਮੀਡੀਆ ਉਹ ਇੱਕ ਤਰੀਕਾ ਆ ਉਹ ਇੱਕ ਮੀਡੀਅਮ ਆ ਉਸ ਮੈਸੇਜ ਨੂੰ ਰਾਈਟ ਆਡੀਅנס ਤੱਕ ਪਹੁੰਚਾਉਣ ਦਾ ਤੇ ਉਹ ਮੀਡੀਅਮ ਵੀ ਆਪਣੇ ਆਪ ਦੇ ਵਿੱਚ ਇਹ ਸੁਨੇਹਾ ਦੇ ਰਿਹਾ ਕਿ ਜੇ ਮੇਰੀ ਆਵਾਜ਼ ਤੁਹਾਡੇ ਤੱਕ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚ ਰਹੀ ਆ ਇਹਦਾ ਮਤਲਬ ਕਿ ਤੁਹਾਨੂੰ ਇਨਵੋਲਵਡ ਹੋਣਾ ਚਾਹੀਦਾ ਇਹਦਾ ਮਤਲਬ ਮੇਰੀ ਜਿਹੜੀ ਆਵਾਜ਼ ਤੁਹਾਡੇ ਤੱਕ ਪਹੁੰਚੀ ਆ ਐਵੇਂ ਨਹੀਂ ਐਲਗੋਰਿਦਮ ਨੇ ਤੁਹਾਡੇ ਤੱਕ ਪਹੁੰਚਾਤੀ ਇਟਸ ਫॉर ਅ ਪਰਪਸ ਰਾਈਟ ਸੋ ਟੈਲ ਅਸ ਸੁਹਾਨਾ ਕਿ ਜਿਹੜੇ ਲੋਕੀ ਚਾਹੇ ਘਰਾਂ ਦੇ ਵਿੱਚ ਨੇ ਬਿਜ਼ਨਸਿਸ ਚਲਾ ਰਹੇ ਨੇ ਜਾਂ ਫਿਰ ਪੋਲੀਟਿਕਸ ਦੇ ਵਿੱਚ ਇਨਵੋਲਵਡ ਨੇ ਐਕਚੁਅਲੀ ਯੂਥ ਇੰਗੇਜਮੈਂਟ ਦਿਖਦੀ ਕਿਸ ਤਰ੍ਹਾਂ ਆ ਹਾਊ ਡਜ਼ ਯੂਥ ਇੰਗੇਜਮੈਂਟ ਲੁੱਕ ਲਾਈਕ ਇਹ ਸਿਰਫ ਇਹ ਨਹੀਂ ਕਿ ਠੱਪਾ ਲਾ ਦੇਣਾ ਜਿਵੇਂ ਡਾਇਵਰਸਿਟੀ ਦਾ ਲਾਉਂਦੇ ਆ ਕਿ ਯੈਸ ਵੀ ਹਾਇਰ ਡਿਵਰਸ ਵਰਕਫੋਰਸ ਪਰ ਉਹਨੂੰ ਸਿੰਬੋਲਿਕ ਨਾ ਬਣਾ ਕੇ ਐਕਚੁਅਲ ਯੂਥ ਇੰਗੇਜਮੈਂਟ ਕਿਸ ਤਰ੍ਹਾਂ ਦੇ ਨਾਲ ਇੰਬੈਡ ਕੀਤੀ ਜਾ ਸਕਦੀ ਨਹੀਂ oftentimes they ਦਿਖਾਵਾ ਵਾਸਤੇ young person right they'll make them stand it's no that's not what we want what we need is making sure that young people ਦੀ perspectives ਸੁਣੇ ਹੁਣ ਇਹਨਾਂ ਨੇ ਇੱਕ policy pass ਕੀਤੀ ਸੀ they passed a large amount I think $1.5 billion pass ਕੀਤਾ government ਨੇ to make sure youth programs ਜਿਹੜੇ job initiatives ਸਾਰਿਆਂ ਨੂੰ benefit ਕਰਨ for the younger generation ਤੇ ਇਹਦਾ reason ਕਿਉਂ ਸੀ because young people policy tables ਆ ਕੇ ਕਹਿੰਦੇ ਸੀ they were sending letters
they were getting involved ਉਹ ਮੀਟਿੰਗ ਸੈਟਅਪ ਕਰਦੇ ਸੀ ਆਪਦੇ ਜਿਹੜੇ ਇਲੈਕਟਡ ਲੀਡਰਸ ਨਾਲ ਕਮਿਊਨਿਟੀ ਵਿੱਚ ਤੇ ਉਹਨਾਂ ਨੇ ਕਿਹਾ ਸੀ ਆਪਣੀ ਬਹੁਤ ਇੰਪੋਰਟੈਂਟ ਤੁਸੀਂ ਫਾਊਂਡੇਸ਼ਨ ਸੈੱਟ ਕਰ ਦਿਓ ਹੈਲਪ ਕਰੋ ਤੇ ਫੋਕਸ ਔਨ ਦ ਯੰਗ ਡੈਮੋਗ੍ਰਾਫਿਕਸ ਸੋ $1.5 billion ਪਾਸ ਕਰਤਾ that went through so what it looks like to be involved and actually young ਬੰਦੇ ਨੂੰ ਕਿੱਦਾਂ ਇਨਵੋਲਵ ਕਰਨਾ ਹੈਗਾ ਉਹਨਾਂ ਦੀ ਪਹਿਲਾਂ ਸੁਣੋ ਕੀ ਉਹਨਾਂ ਦੀ ਸੋਚ ਉਹਨਾਂ ਨੂੰ ਕੀ ਵਿੱਚ ਲੋੜ ਹੈ community ਵਿੱਚ right listen to them that's so important I feel like it all starts from just having a nice conversation right you need to hear the other person's perspective and not just be like oh this is a young person we'll focus on them later we can't always do that so it's important we have conversations but also actually ਜ਼ਰੂਰ ਹੈਗੀ also to give them opportunities in leadership allow them to come on media jida I love when I see young people on media because it's so nice to see those perspectives I went on a CBC panel a couple months ago too and I remember I met somebody too and they're like we saw your CBC video and they were fairly old they were seniors and so they're like it was so nice to see you on CBC because we've never seen a young person to hear your perspective it was kind of eye-opening for us totally ਜੇ ਤੁਸੀਂ ਹੁਣ ਕਿਸੇ random ਬੱਚੇ ਨੂੰ ਕਹਿ ਦੋ ਜਾਂ ਜਿਹਨੂੰ ਮਰਜ਼ੀ ਕਹਿ ਦੋ ਕਿ draw a politician they're going to draw somebody who's older right 100% even but I also enjoy listening to the seniors on journalism too right totally. For example Mr. Tensho I love listening to his perspectives so you can always learn from each other and I feel like when we see those perspectives kind of come like both of them come together and join amends that makes a bigger difference within the community so that would just be my thing let them have a voice hear their perspective and just make sure that they are involved but also guide ਵੀ ਉਹਨਾਂ ਨੂੰ ਕਰੋ mentor ਵੀ ਇੱਦਾਂ ਕਰੋ because ਅੱਜ ਜ਼ਰੂਰ a lot of people ਕਹਿੰਦੇ ਇਹਨਾਂ ਨੂੰ experience ਨਹੀਂ ਆਇਆ experience ਉਦੋਂ ਆਉਂਦਾ ਜਦੋਂ ਆਪਾਂ ਇਕੱਠੇ ਉਹਨਾਂ ਨੂੰ guide ਕਰਦੇ teach ਕਰਦੇ mentor ਕਰਦੇ ਹਾਂ ਤੇ ਉਹ honestly over the years ਉਹਦਾ experience ਆਉਣਾ because that's life at the end of the day but ਜਿਹੜੇ ਉਹ ਕੁਝ ਸਿੱਖ ਸਕਦੇ ਉਹਨਾਂ ਨੂੰ ਸਿੱਖ ਲੈਂਦੇ ਤੇ ਉਹਨਾਂ ਨੂੰ ਹੋਰ ਸਿਖਾਓ get it because ਆਪਾਂ ਮੰਗਦੇ ਨੇ ਉਹ repeat ਕਰੇ ਜਿਹੜੀ ਗਲਤੀਆਂ ਹੋਈਆਂ ਲਾਸਟ ਜਨਰੇਸ਼ਨ ਤੋਂ ਪੋਲੀਟੀਸ਼ੀਅਨਸ 100% ਇਹਨਾਂ ਗਲਤੀਆਂ ਤੋਂ ਸਿੱਖ ਕੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ ਐਂਡ ਯੂ نو ਜਾਂਦੇ ਜਾਂਦੇ ਸੁਹਾਨਾ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਆਉਣ ਵਾਲੀ ਜਨਰੇਸ਼ਨ ਨੂੰ ਦੇਖ ਕੇ ਆਪਣੀ ਜਨਰੇਸ਼ਨ ਨੂੰ ਦੇਖ ਕੇ ਤੁਹਾਡੇ ਤੋਂ ਵੀ ਛੋਟੇ ਬੱਚੇ ਹੋਣੇ ਆ that are maybe having conversations with you right because you're in this sphere what gives you hope because ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜੋ ਤੁਹਾਡੀ ਜਨਰੇਸ਼ਨ ਨੂੰ ਯੂਨੀਕਲੀ ਫੇਸ ਕਰਨੀਆਂ ਪੈਣੀਆਂ ਇੱਕ ਤਾਂ ਜਿਸ ਤਰ੍ਹਾਂ ਦੀ ਪੋਲੀਟੀਕਲ ਇੰਸਟੇਬਿਲਿਟੀ ਇਸ ਸਮੇਂ ਚੱਲ ਰਹੀ ਆ ਆਈ ਡੋਂਟ ਰਿਮੈਂਬਰ ਅ ਟਾਈਮ ਕਿ ਇੰਨਾ ਅਸੀਂ ਅਨਸਟੇਬਲ ਤੇ ਕੁਝ ਵੀ ਹੋ ਸਕਦਾ ਵਾਲੀ ਵਾਈਬ ਦੇ ਵਿੱਚ ਹੁੰਦੇ ਸੀ ਕਦੇ ਵੀ ਇਸ ਤੋਂ ਇਲਾਵਾ ਇਕਨੋਮਿਕ ਅਨਸਰਟਨਟੀ ਇੰਨੀ ਆ ਕਲਾਈਮੇਟ ਕ੍ਰਾਈਸਿਸ ਬਾਰੇ ਤਾਂ ਪਹਿਲਾਂ ਚਰਚਾ ਹੀ ਨਹੀਂ ਹੁੰਦੀ ਸੀ ਐਂਡ ਉਹਦੇ ਬਾਰੇ ਤੁਸੀਂ ਸੋਚ ਰਹੇ ਹੋ ਤੁਹਾਡੀ ਜਨਰੇਸ਼ਨ ਸੋਚ ਰਹੀ ਆ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਇੰਨੀਆਂ ਐਂਗਜ਼ਾਈਟੀਜ਼ ਨੇ ਐਂਗਜ਼ਾਈਟੀਜ਼ ਨੂੰ ਜੇ ਪਾਸੇ ਰੱਖ ਦਈਏ ਉਹਦੇ ਨਾਲ ਲੀਗਲ ਇਸ਼ੂਜ਼ ਹੀ ਇੰਨੇ ਨਵੇਂ ਪੈਦਾ ਹੋ ਰਹੇ ਨੇ ਇੰਨਾ ਕੁਝ ਆ ਸਮੁੰਦਰ ਭਰਿਆ ਪਿਆ with all these issues what gives you hope honestly ਮੈਨੂੰ ਜਿਹੜਾ ਹੋਪ ਮਿਲਦਾ ਹੈ ਕਿ ਜਿਹੜੀ ਆਹ ਜਨਰੇਸ਼ਨ ਆਈ ਹੈ ਈਵਨ ਦ ਯੰਗਰ ਪੀਪਲ ਜਿਹਨਾਂ ਨਾਲ ਮੈਂ ਗੱਲ ਕਰਦੀ ਹਾਂ ਉਹਨਾਂ ਦੇ ਐਕਚੁਅਲੀ ਜ਼ਰੂਰ ਉਹ ਕਹਿੰਦੇ ਵੀ ਵਾਂਟ ਟੂ ਲਿਵ ਅ ਨਾਈਸ ਲਾਈਫ ਜਿਹਦੇ ਵਿੱਚ ਆਪਾਂ ਇੰਜੋਏ ਕਰਕੇ ਤੇ ਦਿਨ ਹੋਏ when we leave the world it's a bad place ਆਪਾਂ ਨੂੰ ਇੱਦਾਂ ਹੁੰਦਾ we're thinking about our next generation and I met somebody younger than me I want my future generation to have a strong future so Mecca you're so young yourself but I just did a sonde right it gives me hope because one I like to say ਜਿਹੜੀ Gen Z generation they have very big hearts very sensitive you brought that but I feel like it's also very good to be emotional because ਫਿਰ ਉਦੋਂ ਹੀ ਤੁਸੀਂ ਕਰ ਸਕਦੇ something good for the community too right so emotional ਹੋਣਾ ਕੋਈ weakness ਨਹੀਂ no it's not and I feel like ਜਿਹੜਾ ਆਪਾਂ ਆਪਦੇ ਆਪਣੀ tough ਰੋਜ਼ ਰੱਖਦੇ ਹਾਂ ਤੇ ਆਪਾਂ ਰੋਜ਼ thinking only from your brain it's not good to do that either because for policies for example ਆਪਣੀ ਜਨਰੇਸ਼ਨ ਨੂੰ ਇੰਨੀ ਹੁਣ ਢੇਰ ਲੱਗਿਆ ਵਾ ਲਾਈਕ ਯੂ ਸੈਡ ਪਾਲਿਸੀ ਰਾਈਟ ਐਂਡ ਜਦ ਫੋਨ ਰੱਖਦੇ ਉਦੋਂ ਵੀ ਕਹਿੰਦੇ ਓ ਮਾਈ ਗੋਡ ਹੋਰ ਕੁਛ ਨਾ ਹੋ ਜੇ ਤੇ ਫੋਨ ਚੱਕ ਕੇ ਉਦੋਂ ਐਂਗਜ਼ਾਈਟੀ ਹੁੰਦੀ ਹੈ ਬਟ ਆਈ ਥਿੰਕ ਆਰ ਜਨਰੇਸ਼ਨ ਦੇ ਐਕਚੁਅਲੀ ਜ਼ਰੂਰਤ ਦੇ ਲਾਈਕ ਟੂ ਮੇਕ ਸ਼ੋਰ that ਆਪਣੀ ਕਮਿਊਨਿਟੀ ਸਾਰਾ ਕੁਝ ਰਲ ਮਿਲ ਕੇ ਰਹੇ they want to get involved they just like to connect with other people and they want to live a nice life because ਹੁਣ ਜਿਹੜੀ ਜਨਰੇਸ਼ਨ ਬਿਫੋਰ ਮੀ ਉਹਨਾਂ ਨੂੰ ਸੀ ਆਪਾਂ ਕੰਮ ਕਰਕੇ ਆਪਾਂ ਘਰ ਬਣਾ ਲਗੇ ਇੱਕ ਹੋਰ ਬਾਈ ਕਰ ਲਾਂਗੇ if we are able to set ਹੋ ਕੇ ਆਰਾਮ ਨਾਲ the future generation set ਕਰਦੇ ਪਰ ਜਿਹੜੀ ਆ ਜਨਰੇਸ਼ਨ ਉਹਨਾਂ ਨੇ ਆਪਾਂ ਲਾਈਫ ਹੀ ਜਿਓ because you one life work life balance ਵੀ ਹੋਵੇ it's so important to have that balance and you know I also really like that ਜਿਹੜੇ ਹੁਣ politicians ਸਾਨੂੰ ਨਜ਼ਰ ਆ ਰਹੇ ਨੇ ਉਹ actually ਆਪਣੀ ਲਾਈਫ ਦੇ ਜ਼ਰੀਏ ਹੀ ਰੋਲ ਮਾਡਲ ਕਰ ਰਹੇ ਨੇ I'm going to talk about Mamdani again because he's just such a great example ਜਿਵੇਂ ਅਸੀਂ ਉਹਨਾਂ ਨੂੰ ਮੀਡੀਆ ਦੇ ਵਿੱਚ ਦੇਖਦੇ ਹਾਂ he loves his wife he likes his wife ਅਸੀਂ ਉਹਨਾਂ ਦਾ ਪਿਆਰ ਦੇਖਦੇ ਹਾਂ ਹੈ ਨਾ ਉਸ ਚੀਜ਼ ਨੂੰ ਕੋਈ ਕਮਜ਼ੋਰੀ ਨਹੀਂ ਸਮਝ ਰਿਹਾ ਉਸ ਚੀਜ਼ ਬਾਰੇ ਬਹੁਤ ਪੋਜ਼ਿਟਿਵ ਚਰਚਾ ਹੋ ਰਹੀ ਹੈ ਪੋਜ਼ਿਟਿਵ ਕਮੈਂਟਸ ਸੁਣਨ ਨੂੰ ਮਿਲਦੇ ਨੇ people love them they think they're a power couple right ਪਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਮੇਬੀ ਇਸ ਨੂੰ ਕਮਜ਼ੋਰੀ ਮੰਨਿਆ ਜਾ ਸਕਦਾ ਸੀ ਲੋਕ ਕਹਿੰਦੇ ਸੀ ਵੀ ਇਹ ਸ਼ਾਇਦ ਪੋਲੀਟੀਸ਼ੀਅਨ ਆਪਣੀ ਘਰਵਾਲੀ ਦੇ ਥੱਲੇ ਲੱਗ ਜਾਂਦਾ ਇਹ ਦੇਸ਼ ਕਿਵੇਂ ਚਲਾਊਗਾ ਪਰ ਅੱਜ ਦੇ ਜ਼ਮਾਨੇ ਦੇ ਵਿੱਚ ਤੁਹਾਡੀ ਜਨਰੇਸ਼ਨ ਜਿਹੜੀਆਂ ਜਨਰਲੀ ਯੰਗਰ ਜਨਰੇਸ਼ਨਸ ਨੇ ਉਹ ਇਸ ਪਿਆਰ ਨੂੰ ਇਮੋਸ਼ਨ ਨੂੰ ਇਸ ਟੂਗੈਦਰਨੈਸ ਨੂੰ
ਐਕਚੁਅਲੀ ਜਿਉਂਦੀਆਂ ਨੇ। They're very human, I'd like to say. ਪਹਿਲਾਂ ਉਹਨਾਂ ਨੂੰ ਇੱਦਾਂ ਸੀ ਆਪਾਂ ਨੂੰ barrier ਪਾਉਣਾ, basically mask ਪਾ ਕੇ ਰੱਖਣਾ ਪੈਣਾ, act all very tough, ਤੇ ਭਲਾ ਪਿੱਛੋਂ ਕੁਛ ਵੀ ਹੋਈ ਜਾਏ ਮੀਡੀਆ ਦੇ ਮੂਹਰੇ tough ਰਹਿਣਾ। but ਜਿਹੜੇ people humanized ਹੋਏ, ਜਿਹੜੇ people they're actually real, I think ਉਹਦੇ ਨਾਲ ਆਪਾਂ different connect feel ਹੁੰਦੀ। because I remember ਮੈਂ ਪੜ੍ਹੀ ਸੀ ਚੀਜ਼, ਉਹ ਕਹਿੰਦੇ when you see somebody who's relatable, you get along with them automatically, because you see a person in them, you see somebody that you can get along with, somebody you can relate to, that's the type of person you want to see in leadership, ਨਾ ਕਿ ਕੋਈ person ਜਿਹੜਾ ਰੋਜ਼ hardcore strong ray. You need to have somebody that can keep that balance, and I think Mabdani does a great job. Absolutely. Balance for that he's very good at speaking, he's very also assertive, but he also has that balance where people see him as human. You can do both. Yeah, and it's honest, it's possible. It's shocking ਜਿਹੜੀ ਆਪਣੀ generation ਹੁਣ ਪਤਾ ਲੱਗੇ ਤਾਂ ਕਰ ਸਕਦੇ। ਪਹਿਲਾਂ if they could do that before too, I feel like problems ਇੰਨੀਆਂ ਵੀ ਨਹੀਂ ਹੋਣੀਆਂ ਸੀ ਜਿੰਨੀ ਹੁਣ ਹੈਗੀ। but you know what, it is what it is, and it's so important ਆਪਾਂ fix ਕਰਕੇ solution ਲੱਭ ਕੇ ਤੇ go forward from there. Yeah, I love that. And ਆਖਿਰ ਦੇ ਵਿੱਚ ਸਾਨੂੰ ਕੋਈ ਆਪਣੇ ਵੱਲੋਂ ਇਹ ਸੋਲੂਸ਼ਨ ਬਾਰੇ ਦੱਸ ਕੇ ਵੀ ਜਾਓ ਕਿ ਜੇ ਕੋਈ ਇੱਕ ਚੀਜ਼ ਕਰਨੀ ਹੋਵੇ ਜਿਹਦੇ ਨਾਲ ਜ਼ਿਆਦਾ ਫਰਕ ਪੈਂਦਾ ਹੋਵੇ, ਜਿਹੜੇ ਸਾਡੇ ਕਮਿਊਨਿਟੀ ਦੇ ਡਿਸੀਜਨ ਮੇਕਰਸ ਨੇ, ਲੀਡਰਸ ਨੇ, ਜੋ ਕਿ ਉਸ ਟਰਸਟ ਨੂੰ, ਉਸ ਭਰੋਸੇ ਨੂੰ ਦੁਬਾਰਾ ਰੀਬਿਲਡ ਕਰਨਾ ਚਾਹੁੰਦੇ ਨੇ ਯੰਗਰ ਜਨਰੇਸ਼ਨਸ ਦੇ ਨਾਲ, ਚਾਹੇ ਉਹ ਮਾਪੇ ਕਿਉਂ ਨਾ ਹੋਣ। ਬਹੁਤ ਸਾਰੇ ਮਾਪੇ ਨੇ ਜਿਹੜੇ ਸ਼ੋਅ ਨੂੰ ਸੁਣ ਰਹੇ ਹੋਣਗੇ, ਐਂਡ ਦੇ ਆਰ ਗੈਟਿੰਗ ਦੈਟ ਵਿਜ਼ਿਬਿਲਿਟੀ ਕਿ ਸਾਡੇ ਬੱਚੇ ਕਿਸ ਤਰ੍ਹਾਂ ਸੋਚਦੇ ਨੇ। ਸੋ ਇਹਨਾਂ ਸਰੋਤਿਆਂ ਦੇ ਲਈ ਤੇ ਇਹਨਾਂ ਕਮਿਊਨਿਟੀ ਕੀ ਪਲੇਅਰਸ ਦੇ ਲਈ ਤੁਹਾਨੂੰ ਕੀ ਲੱਗਦਾ ਉਹ ਕਿਹੜੀ ਇੱਕ ਚੀਜ਼ ਆ ਜਾਂ ਕਿਹੜੀਆਂ ਚੀਜ਼ਾਂ ਨੇ ਜੋ ਕਿ ਬਹੁਤ ਵੱਡਾ ਫਰਕ ਪਾ ਸਕਦੀਆਂ ਨੇ? ਮੈਂ ਐਕਚੁਅਲੀ I think I was talking to somebody last week, ਆਹ ਗੱਲ ਹੋਈ ਸੀ ਤੇ ਮੈਂ ਕਿਹਾ ਸੀ ਜੇ ਤੁਸੀਂ ਇਲੈਕਟ ਕਰਦੇ ਡਜ਼ਨਟ ਮੀਨ ਜੇ ਤੁਸੀਂ ਵੋਟ ਪਾ ਕੇ ਤੁਸੀਂ ਘਰੇ ਭੇਜੋ, ਜਦੋਂ ਵੋਟ ਤੁਸੀਂ ਪਾਉਣਾ ਯੂ ਹੈਵ ਟੂ ਸਟੇ ਇਨਵੋਲਵ, ਬਿਕਾਜ਼ ਤੁਸੀਂ ਉਹ ਪਰਸਨ ਨੂੰ ਇਲੈਕਟ ਕੀਤਾ ਫॉर them to represent you। ਇੱਦਾਂ ਨਹੀਂ ਕਿ ਤੁਹਾਡੀ ਵੋਟ ਹੋ ਗਈ ਤੁਸੀਂ ਪਾਤੀ ਤੁਸੀਂ ਡਨ ਆ, ਤੁਹਾਡਾ ਕੰਮ ਉੱਥੇ ਨਹੀਂ ਮੁੱਕਦਾ, ਤੁਹਾਡਾ ਕੰਮ ਹਜੇ ਵੀ ਹੈਗਾ। ਯੂ ਹੈਵ ਟੂ ਗੈਟ ਮੋਰ ਇਨਵੋਲਵਡ, ਯੂ ਹੈਵ ਟੂ ਮੇਕ ਸ਼ੋਰ ਜੇ ਤੁਹਾਡੇ ਕੋਲ ਕੋਈ ਹੈਗੀ ਵੋਇਸ ਕਰਨਾ ਸੀ, ਜੋ ਕੋਈ ਇਸ਼ੂ ਹੈਗਾ, ਗੋ ਆਊਟ ਟੂ ਯੂਰ ਇਲੈਕਟਡ ਅਫੀਸ਼ੀਅਲਸ, ਬਿਕਾਜ਼ you elected them, ਉਹਨਾਂ ਨੇ ਤੁਹਾਨੂੰ ਨਹੀਂ ਇਲੈਕਟ ਕੀਤਾ, ਰਾਈਟ? ਸੋ ਇਟਸ ਇੰਪੋਰਟੈਂਟ ਉਹ ਤੁਹਾਨੂੰ ਰੈਪਰੈਜ਼ੈਂਟ ਕਰ ਸਕੇ। ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ ਜਿਹੜੇ ਚੀਜ਼ ਤੁਸੀਂ ਦੇਖਣਾ ਚਾਹੁੰਦੇ, ਕਮਿਊਨਿਟੀ 'ਚ ਇਨਵੋਲਵ ਹੋਣਾ ਚਾਹੁੰਦੇ ਆ। ਅਤੇ ਜਿਹੜੇ ਯੰਗ ਪੀਪਲ, ਇਟਸ ਸੋ ਇੰਪੋਰਟੈਂਟ ਜਿਹੜੇ ਪੋਲੀਟੀਸ਼ੀਅਨਸ ਉਹ ਵੀ ਯੰਗ ਪੀਪਲ ਦੇ ਪਰਸਪੈਕਟਿਵ ਸੁਣੇ, ਉਹਨਾਂ ਨਾਲ ਬਹਿ ਕੇ ਗੱਲ ਕਰੇ। ਅਤੇ ਜਿਹੜੇ ਯੰਗ ਪੀਪਲ ਉਹਨਾਂ ਨੂੰ ਆਪ ਵੀ ਇਨਵੋਲਵ ਹੋਣਾ ਪੈਣਾ, ਬਿਕਾਜ਼ ਆਈ ਫੀਲ ਲਾਈਕ ਇਟ ਗੋਜ਼ ਬੋਥ ਵੇਜ਼। ਇੱਦਾਂ ਨਹੀਂ ਕਿ one person reaches out, everybody has to reach out together, ਤੇ ਮੇਕ ਸ਼ੋਰ ਆਪਾਂ ਗੱਲਾਂ ਕਰਕੇ ਬਹਿ ਕੇ honestly hear each other's perspectives, but also stay involved, because once you put your vote in doesn't mean the job's done. The job's not done until elections roll out again, right? 100%, because I feel like the actual ਜਿਹੜਾ ਕੰਮ ਆ ਉਹ ਉਦੋਂ ਸਟਾਰਟ ਹੁੰਦਾ ਜਦੋਂ elect ਹੋ ਜਾਂਦੇ ਆ, and ਉਦੋਂ ਹੀ ਉਹਨਾਂ ਨੇ ਤੁਹਾਨੂੰ represent ਕਰਨਾ, ਉਦੋਂ ਹੀ ਉਹਨਾਂ ਨੇ ਤੁਹਾਡੀ opinions voice ਕਰਨੀ ਆ। ਸੋ ਜਿਹੜੇ ਵੀ listeners ਹੈਗੇ ਪਲੀਜ਼ ਮੇਕ ਸ਼ੋਰ ਤੁਸੀਂ ਵੋਟ ਪਾਓ, ਐਜੂਕੇਟਡ ਵੋਟ ਪਾਓ, ਜਿਹੜੇ ਤੁਹਾਨੂੰ ਹੈਗਾ policies ਤੁਹਾਨੂੰ ਵਧੀਆ ਲੱਗਦੀਆਂ, ਨਾ ਕਿ ਜਿਹੜਾ ਕਿਸੇ ਨੇ ਤੁਹਾਨੂੰ ਕੁਛ ਕਹਿਤਾ। ਬਿਕਾਜ਼ ਆਪਦੀ own research ਕਰੋ, ਭਾਵੇਂ 5 minute every day ਲਾਏ, ਤੁਸੀਂ ਕੁਛ knowledge ਲਾਓ। ਤੇ even for the younger people ਜਿਹੜੇ ਤੁਹਾਡੇ ਬੱਚੇ ਉਹਨਾਂ ਨੂੰ ਵੀ ਐਜੂਕੇਸ਼ਨ ਦਿਓ, ਉਹਨਾਂ ਨੂੰ ਵੀ ਸ਼ੋਅ ਕਰੋ ਕੀ ਕੀ ਹੁੰਦਾ। ਮੈਨੂੰ ਚੇਤਾ ਮੈਂ ਨਿੱਕੀ ਹੁੰਦੀ ਸੀ, my parents used to make sure I watched global news, ਮੈਂ ਸਵੇਰੇ Mr. Tim the show ਦੇਖਦੀ ਹੁੰਦੀ ਸੀ, get it? And so I got so much knowledge just going to school, before going to school, so it was like it's so important ਆਪ ਇੱਕ ਨੂੰ ਸਿਖਾਏ, ਗੱਲਾਂ ਕਰੇਗੇ ਤੇ ਐਜੂਕੇਸ਼ਨ ਅਵੇਅਰਨੈਸ ਰੱਖੇਗੇ। ਡੋਂਟ ਸੈਗਰੀਗੇਟ ਕਿ ਇੱਦਾਂ ਜਦੋਂ ਕੋਈ ਘਰ ਦੀ ਗੈਦਰਿੰਗ ਹੁੰਦੀ ਆ, all the mummies go into the kitchen, all the uncles are talking politics, and the kids are just doing something on their own. I used to be the one talking with politics. I was like, I want to be at this table instead. Because it's interesting, and it's so important that we amend that, basically the segregation, like you said. There's no need for any of that. We need to make sure we go together as a community. Yeah, I love that. At the end of the day, ਆਪਾਂ ਸਾਰੇ ਇੱਕ ਹੀ ਆ, so it's so important that we go together as a community. Lovely. Suhana, ਤੁਸੀਂ ਹਮੇਸ਼ਾ ਦੀ ਤਰ੍ਹਾਂ ਬਹੁਤ ਹੀ ਵਧੀਆ ਗੱਲਾਂ ਕੀਤੀਆਂ, ਜਿਸ ਤੋਂ ਅਸੀਂ ਸਾਰੇ ਸਿੱਖ ਸਕਦੇ ਹਾਂ ਇੱਕ ਦੂਸਰੇ ਤੋਂ। ਇੰਸਟੈਡ ਆਫ ਵੇਟਿੰਗ ਕਿ ਦੂਸਰਾ ਇਨਸਾਨ ਪਹਿਲ ਕਰੂਗਾ, ਅਸੀਂ ਆਪ ਆਪਣੀ ਰਿਸਪੋਂਸਿਬਿਲਿਟੀ ਸਮਝ ਕੇ ਪਹਿਲ ਕਰੀਏ ਐਟ ਅ ਕਮਿਊਨਿਟੀ ਲੈਵਲ, ਇਨ ਆਰ ਹੋਮਸ, ਐਂਡ ਐਜ਼ ਵੈਲ ਐਜ਼ ਔਨ ਅ ਗਲੋਬਲ ਲੈਵਲ। ਇਸ ਦੇ ਨਾਲ ਥੈਂਕ ਯੂ ਸੋ ਮਚ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਫॉर ਜੋਇਨਿੰਗ ਅਸ ਟੁਡੇ। Thank you so much.